ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਤੁਹਾਡਾ ਸਵਾਗਤ ਇੱਕ ਹੋਰ ਨਵੇਂ ਬਲੌਗ ਦੇ ਵਿੱਚ ਜੀ ਅਤੇ ਪੂਰਾ ਵਧੀਆ ਬਲੌਗ ਆ ਜੀ ਇਹਦੀ ਇੰਟਰੋ ਹੀ ਮੈਂ ਹੁਣ ਬਣਾਈ ਹੈਗੀ ਬਸ ਸਵੇਰੇ ਬਣਾਈ ਨਹੀਂ ਗਈ ਹੈਗੀ ਅਤੇ ਆਪਾਂ ਇੱਥੇ ਇਦੂ ਪਹਿਲਾਂ ਹੀ ਖੇਤ ਆ ਕੇ ਗਏ ਸੀਗੇ ਅਤੇ ਖੇਤ ਉਹਦੀ ਪਾਈਪਲਾਈਨ ਪਾਈਪ ਸਿੱਧੀ ਕਰਕੇ ਗਏ ਸੀਗੇ ਅਤੇ ਦੂਜੇ ਕੀ ਵਾਹਨ 'ਚ ਕਰਕੇ ਗਏ ਸੀਗੇ ਅਤੇ ਹੁਣ ਫੇਰ ਆ ਰਿਹਾ ਖੇਤ 'ਤੇ ਤੁਹਾਨੂੰ ਇੱਕ ਹੋਰ ਦੇਖਣ ਨੂੰ ਜੇ ਮਿਲੂਗੀ ਚੀਜ਼ ਰੇਹੜੀ ਨਹੀਂ ਹੁੰਦੀ ਹੈਗੀ ਜਿਹਦੇ ਆਪਾਂ ਭੱਠੇ ਲਿਆਉਣੇ ਹੁੰਦੇ ਹੈਗੇ ਅਤੇ ਮੋਟਰਸਾਈਕਲ ਮਗਰ ਪਾਈ ਹੋਈ ਸੀ ਅਤੇ ਜਿੱਥੋਂ ਦੀ ਆਪਣਾ ਪਾਈਪ ਲੰਘਦਾ ਉੱਥੇ ਉਹ ਪੁਲੀ ਜੀ ਬਣਾਈ ਹੋਈ ਹੈਗੀ ਅਤੇ ਉਹਦੇ ਉੱਤੋਂ ਦੀ ਆਉਣ ਵੇਲੇ ਉਹਦੀ ਉਹ ਹੋ ਗਈ ਕਿ ਇਕੱਲਾ ਮੂਰਲਾ ਟਾਇਰ ਜੀ ਨਾਲ ਰਹਿ ਇਕੱਲਾ ਦਾ ਟਾਇਰ ਨਾਲ ਜਾਂ ਰਹਿ ਗਿਆ ਅਤੇ ਬਾਕੀ ਜਿਹੜੀ ਪਿਛਲੇ ਟਾਇਰ ਹੁੰਦੇ ਨੇ ਉੱਥੇ ਪਲਟ ਗਈ ਸੀ ਰਹੀ ਜੀ ਅਤੇ ਤੁਹਾਨੂੰ ਉਹ ਵੀ ਦੇਖਣ ਨੂੰ ਮਿਲੂਗਾ ਚਲੋ ਜੀ ਅੱਗੇ ਵਧੀਆ ਬਲੌਗ ਹੈ ਜੀ ਅਤੇ ਨਜ਼ਾਰੇ ਲਿਓ ਦੇਖੋ ਜੀ ਅੱਗੇ ਬਲੌਗ ਆਹ ਦੇਖੋ ਜੀ ਤੁਸੀਂ ਵਿਊ ਕਿੰਨਾ ਸੋਹਣਾ ਹੈਗਾ ਉੱਤੋਂ ਸਾਰਾ ਮੌਸਮ ਸਾਫ਼ ਹੋ ਗਿਆ ਕਿੰਨਾ ਵਧੀਆ ਹਰੇਵਾਈ ਜੀ ਲੱਗ ਰਹੀ ਹੈਗੀ ਅਤੇ ਬੱਦਲ ਦੇਖੋ ਜੀ ਤੁਸੀਂ ਵਿਊ ਦੇਖੋ ਜੀ ਅਤੇ ਹੁਣੀ ਬਾਰਿਸ਼ ਪੈ ਕੇ ਹਟੀ ਹੈਗੀ ਅਤੇ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਹੁਣ ਵੀ ਡਿੱਗ ਰਹੀਆਂ ਨੇ ਜੀ ਅਤੇ ਦੇਖੋ ਜੀ ਕਿੰਨਾ ਵਧੀਆ ਲੱਗ ਰਿਹਾ ਵਿਊ ਅੱਬਾ ਗਿਆ ਗੱਭਰੂ ਉੱਤਰ ਗਿਆ ਮੈਦਾਨ 'ਚ ਇਹ ਹੈ ਬੱਬੂ ਕਿੰਨਾ ਸ਼ਾਂਤ ਮਾਹੌਲ ਹੈ ਇੱਥੇ ਠੰਡਾ ਪਾਣੀ ਆ ਤਾਂ ਮੀਂਹ ਪੈ ਕੇ ਹੱਡਿਆ ਹੋਊਗੀ ਸੜਕ ਉੱਤੋਂ ਵੀ ਪੈ ਬਣ ਗਿਆ ਹੈ ਉਹ ਥੋੜ੍ਹਾ ਮੋਟਰ ਤੋਂ ਆਉਂਦਾ ਕਰਦੇ ਕਰਦੇ ਪੈ ਖਾਲੀ ਇਹ ਲੈ ਆ ਹੈਗੀ ਆ ਲੇਬਰ ਦੀ ਰੋਟੀ ਇਹਦਾ ਬੰਦਾ ਲੈ ਜਾ ਰੋਟੀ ਉਹਦੀ ਆਹ ਦੇਖੋ ਐ ਜਾਂਦੀ ਆ ਪਾਲਟੀ ਚਰੀ ਆਈ ਤੇ ਕੱਖ ਵੱਢ ਲਏ ਮੱਛਾਂ ਵਾਸਤੇ ਤੇ ਆਹ ਦੇਖੋ ਭਰ ਲਈ ਰੇੜੀ ਟੈਂਪੂ ਖਰਾਬ ਹੋ ਗਿਆ ਆਪਣਾ ਜਿਹੜਾ ਚੀਜ਼ ਲੈ ਕੇ ਜਾਂਦੇ ਹੁੰਦੇ ਸੀਗੇ ਤੇ ਹੁਣ ਇਹ 'ਚ ਲੈ ਕੇ ਜਾਵਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਅੱਗੇ ਚੱਲ ਵੀ ਚੱਕੀਏ ਇਹ ਜੀ ਆਪਣੇ ਇਹ ਪਾਈਪ ਲਾਈਨ ਲਾਈ ਹੋਈ ਸੀਗੀ ਹੁਣ ਕੱਲ੍ਹ ਵੀ ਦਿਖਾਈ ਦਿੱਤੀ ਅਤੇ ਇੱਧਰ ਤੁਹਾਨੂੰ ਮੁੰਡੇ ਦਿਖਾਉਣੇ ਆ ਗਏ ਦੇਖ ਆਹ ਤੋੜਤੀ ਆਹ ਰੇੜੀ ਜੀ ਤੋੜਤੀ ਆਹ ਟਾਇਰ ਹੀ ਲੈ ਕੇ ਖਿੱਚ ਕੇ ਤਕੜਾ ਹੈ ਨਾ ਬਈ ਤੁਹਾਡਾ ਮੋਟਰਸਾਈਕਲ ਦਾ ਦੇਖ ਇੱਥੇ ਤੋੜੀ ਤੇ ਤਾਂ ਇਕੱਲਾ ਟਾਇਰ ਹੀ ਆ ਗਿਆ ਨਾਲ ਉਹ ਪਈ ਹੈਗੀ ਖੇਤ ਆਏ ਹੋਏ ਸੀਗੇ ਅਤੇ ਨਾਲ ਲਾਡੀ ਅਤੇ ਇੱਧਰ ਖੜਿਆ ਹੈਗਾ ਇਹ ਬੱਬੂ ਆਪਣਾ ਅਤੇ ਉੱਧਰ ਮਾਮਾ ਬਾਂ ਉਹ ਕਾ ਕੱਦੂ ਕਰਨ ਲੱਗ ਰਿਹਾ ਹੈਗਾ ਜੀ ਅਤੇ ਤੁਹਾਨੂੰ ਉਹ ਵੀ ਦਿਖਾਵਾਂਗੇ ਅਤੇ ਜਿਹੜਾ ਉਹ ਪਾਈਪ ਸੀ ਆਪਾਂ ਉਹ ਦੂਜੇ ਕੀਲੇ 'ਚ ਕਰਕੇ ਗਏ ਸੀ ਇੱਧਰ ਪਾਣੀ ਪਾਉਣ ਨੂੰ ਅਤੇ ਉਹ 'ਚੋਂ ਭਰ ਗਿਆ ਅਤੇ ਮਾਮਾ ਉਹ 'ਚ ਕੱਦੂ ਕਰਨ ਲੱਗ ਰਿਹਾ ਅਤੇ ਹੁਣ ਪਾਈਪ ਲਾਈਨ ਨੂੰ ਕਰਦੇ ਹਾਂ ਇਕੱਠੀ ਜੀ ਅਤੇ ਆ ਜਾਓ ਨਾਲ ਤੁਹਾਨੂੰ ਦਿਖਾਈਏ ਬਲੌਕ 'ਚ ਪਾਣੀ ਕੱਢਣ ਲੱਗ ਰਿਹਾ ਹੋਵੇ ਹੈ ਬੂ ਇੱਥੇ ਰੱਖ ਜਾਣ ਤੇ ਚਾਹ
ਦੇਖੋ ਐ ਲੱਗਦਾ ਜਿਵੇਂ ਕਿਸੇ ਸਰਾਲ ਫਾੜ ਰੱਖੀ ਹੋਵੇ ਕੋਈ ਸੱਪ ਕੱਢ ਰਹੇ ਹੁਣ ਘਾਹ ਜੇ ਚ ਨੇ ਦੋਨੇ ਦੇਖ ਘਾਹ ਜੇ ਚ ਉਵੇਂ ਸੀਨ ਪੂਰਾ ਉਹੀ ਆ ਕੱਢਣਾ ਸੀ ਪਾਣੀ ਇੱਧਰ ਨੂੰ ਆਪ ਕੱਢਣ ਲੱਗ ਗਏ ਇੱਧਰ ਉਲਟ ਪਾਸੇ ਆਹ ਦੇਖੋ ਇੱਧਰ ਨੂੰ ਅਤੇ ਹੁਣ ਆਹ ਬਦੀਨ ਹੋਈ ਜਾਂਦਾ ਹੈਗਾ ਉੱਧਰ ਵੀ ਸੀਨ ਪੂਰਾ ਉਹੀ ਆ ਇਹ ਪਾਣੀ ਦੇ ਵਿੱਚ ਦੀ ਜਿਵੇਂ ਉੱਥੇ ਮੂੰਹ ਹੁੰਦਾ ਹੈਗਾ ਦੇਖੋ ਹਾਂ ਬਸ ਚੀ ਲੱਗ ਗਈ ਇਹ ਝੋਨਾ ਇਹ ਕੀਲੇ 'ਚ ਸਾਰਾ ਕੰਪਲੀਟ ਹੋ ਗਿਆ ਸਾਰਾ ਆਹ ਬਸ ਮਾੜੀ ਜਿਹੀ ਰਹਿ ਗਈ ਅਤੇ ਫਿਰ ਹੁਣ ਇਹਨਾਂ ਨੂੰ ਲੈ ਕੇ ਜਾਂਦੇ ਹਾਂਗੇ ਇਹਨਾਂ ਨੂੰ ਹੁਣ ਲੈ ਕੇ ਆਉਂਦੇ ਟਰੈਕਟਰ 'ਤੇ ਦੂਜੇ ਖੇਤ ਉੱਧਰ ਕੱਦੂ ਕਰਿਆ ਪਿਆ ਹੁਣ ਉੱਧਰ ਇਹ ਜੀਰੀ ਲਾਉਣਗੇ ਜਾ ਕੇ ਫਿਰ ਤੁਹਾਨੂੰ ਉੱਧਰ ਲੈ ਕੇ ਚੱਲਾਂਗੇ ਕਰਦੇ ਆ ਜਿਵੇਂ ਹੈਲੋ ਕਰਦਾ ਸੀਗਾ ਆ ਇੱਕ ਕਿੱਲੇ ਦੀ ਬਹੁਤ ਵੱਟਾ ਲੱਗ ਰਹੇ ਨੇ ਨੌਜਵਾਨ ਸਾਰੇ ਇੱਧਰੋਂ ਹੌਦੀ ਚੋਹੇ ਕਸਤਾ ਉੱਧਰੋਂ ਪਹਿਲਾਂ ਆਪਣੇ ਉੱਧਰੋਂ ਖੋਲਿਆ ਸੀਗਾ ਦੱਸ ਦੇ ਸਾਰਿਆਂ ਨੂੰ ਇਹਨਾਂ ਨੂੰ ਹੈ ਇਹਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ ਦੱਸ ਦੇ ਕੈਮਰੇ 'ਚ ਤੂੰ ਉਹਦਾ ਨਾਂ ਤਾਂ ਦੱਸ ਦੇ ਇਹਨਾਂ ਨੂੰ ਕੀ ਆ ਕਿਹਦਾ ਤੇਰਾ ਮੇਰਾ ਹੁਕਮ ਤਾਬ ਟੀਵੀ ਨੇ ਮੈਨੂੰ ਕੰਚਾ ਕਰਾਤਾ ਉਹ ਨਹੀਂ ਕੰਚਾ ਕਰਾਤਾ ਇੱਕ ਇੱਕ ਛੋਟਾ ਭਾਈ ਕਿਸੇ ਜੋਦਾ ਉਹਦਾ ਨਾਮ ਜੋਦ ਸੀ ਉਹਨੇ ਵੀ ਕੰਚਾ ਕਰਾਤਾ ਉਹਨੂੰ ਵੀ ਕੰਚਾ ਕਰਾਤਾ ਸੀ ਟੀਵੀ ਨੇ ਅੱਛਾ ਕੰਚਾ ਕਰਾਤਾ ਵੀ ਉਹਨੇ ਠੀਕ ਹੈ ਛੋਟੇ ਭਾਈ ਨੂੰ ਵੀ ਠੀਕ ਆ ਫੇ ਹੁਣ ਤੂੰ ਮੈਨੂੰ ਇਹਦੀ ਮੈਨੂੰ ਪਸਬਾਏ ਹੁਣ ਤੂੰ ਮੈਨੂੰ ਇਹਦੀ ਕੀ ਕੰਪਲੇਂਟ ਕਰ ਰਹੀ ਸੀਗਾ ਠੀਕ ਹੈ ਚੱਲ ਫਿਰ ਆਪਾਂ ਵਿਚਾਰ ਕਰਦੇ ਹਾਂ ਗੱਲ ਦੀ ਹਾਂ ਚੱਲ ਦੁਬਾਰਾ ਤੋਂ ਕਰਦੇ ਬਾਏ ਫਿਰ ਇਹਨਾਂ ਨੂੰ ਜੀ ਆ ਵਿਊ ਦੇਖੋ ਜੀ ਕਿੰਨਾ ਸੋਹਣਾ ਹੈਗਾ ਆਹ ਹੌਦੀਆਂ 'ਚੋਂ ਦੇਖਦੇ ਫਿਰਦੇ ਹਾਂਗੇ ਜੀ ਰਾਤ ਨੂੰ ਆਊਗੀ ਲਾਈਟ ਕਿਤੋਂ ਨੱਕੇ ਖੋਲੇ ਨੇ ਕਿਤੋਂ ਬੰਦ ਕਰੇ ਨੇਗੇ ਹੈ ਪੱਕੀ ਗੱਲ ਹੈਗੀ ਇਹ ਹੀ ਹੁੰਦਾ ਪੱਕਾ ਠੀਕ ਆ ਆਹ ਦੇਖੋ ਜੀ ਆਪਣੇ ਖੇਤ ਜਾਮਣ ਲਾਈ ਹੋਈ ਹੈਗੀ ਇਹਦੇ ਬਹੁਤ ਸਾਰੀਆਂ ਜਾਮਣਾਂ ਲੱਗ ਰਹੀਆਂ ਨੇ ਗੁੱਛਿਆਂ ਦੇ ਗੁੱਛੇ ਨੇਗੇ ਵਿੱਚ ਵਿੱਚ ਤਾਂ ਇੱਥੋਂ ਪੱਕਣ ਵੀ ਲੱਗ ਗਈਆਂ ਕਿ ਉਹ ਜਾਮਣੀ ਹੀ ਨਹੀਂ ਹੁੰਦੀਆਂ ਹੁੰਦੀਆਂ ਆਹ ਦੇਖੋ ਇੱਥੋਂ ਵਿੱਚ ਜਾਮਣੀ ਵੀ ਹੋਣ ਲੱਗ ਗਈਆਂ ਭੱਜ ਲਓ ਆ ਗਿਆ ਫੋਨ
ਆਹ ਇੱਕ ਹੋਰ ਜਾਮਣ ਆ ਗਈ। ਹਾਂ ਬੋਏ ਪੁਰਾਣੀ ਜਾ ਦੇ ਇਹਨੇ ਫਲ ਘੱਟ ਚੱਕੇ ਸਫ਼ਰ। ਸ਼ਾਮ ਹੋ ਗਈ ਜੰਦ ਵੀ ਚੜਿਆ ਜੀ ਅਤੇ ਬਸ ਰਾਤ ਹੋਣ ਵਾਲੀ ਹੈਗੀ। ਆਹ ਰੇ ਰੱਖਤੀ ਪੌਦ ਸਾਰੀ ਅਤੇ ਉਹ ਜਿਹੜਾ ਇੱਧਰਲਾ ਹਕੀਲਾ ਆ ਇਹੀ ਇਹ ਚਲਾਉਣੀ ਹੈਗੀ। ਚੰਦ ਚੜਿਆ ਫਿਰਦਾ ਹੁਣ ਅਤੇ ਜੀ ਉਮੀਦ ਕਰਦਾ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ। ਅਤੇ ਜੀ ਆਪਾਂ ਵਾਸੀਆਂ ਹੀ ਅੱਜ ਖੇਤ ਫਿਰਦੇ ਰਹੇ ਇੱਧਰ ਉੱਧਰ ਕੰਮ ਕੁੰਮ ਕਰਾਉਂਦੇ ਜੀ। ਅਤੇ ਉਮੀਦ ਕਰਦਾ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ। ਅਤੇ ਆਪਾਂ ਇੱਥੇ ਕਰਦੇ ਬਲੌਗ ਦੀ ਐਂਡਿੰਗ। ਅਤੇ ਤੁਸੀਂ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣੇ ਵੀਡੀਓ ਨੂੰ ਕਰ ਦਿਓ ਸ਼ੇਅਰ ਹੀ ਆਪਣੇ ਰਿਸ਼ਤੇਦਾਰਾਂ ਤੱਕ ਦੋਸਤਾਂ ਤੱਕ ਹੀ ਅਤੇ ਸਾਰੇ ਤੱਕ ਇਹ ਵੀਡੀਓ ਨੂੰ ਭੇਜ ਦਿਓ ਜੀ। ਅਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਜੀ। ਅਤੇ ਰਾਮ ਸਿੱਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।